एबीसी बुलेटिन में तुहाडा सारिआं दा स्वागत। मैं हाँ संदीप लादूका। अज दीआं मुख खबरां दे उत्ते नज़र मारांगे। सब तो पहलां उस खबर वल रुख करदे आं जो कि पंजाब दे गवर्नर बनवारी लाल पुरोहित दा दो दिन दा सरहदी ज़िलिआं दा दौरा सी। अज दौरे दा दूजा दिन चल रिहा जिस करते बहुत सारे बयान अजिहे आए ने जिस विच आम आदमी पार्टी दी सरकार की बोली है इस दौरे दे बारे, और इस दौरे ते जदों सरकार दे बयान तो बाद गवर्नर ने जवाब की दिता है, वह भी इस बारे जानकारी सांझी करांगे। खास करके गवर्नर साहब ने एक बयान दे दिता जिसनों कहा कि इसनों अधिकारित बयान ना मनिया जाए। मेरे मन की गल है, मैनू निजी तौर पर मेरी राय है कि एक दो बार सर्जिकल स्ट्राइक कर देनी चाहिए है पाकिस्तान से। जिस तरह दी हरकतां हो रही ने, समगलिंग की जा रही है, हथियारों की तस्करी भी हो रही है, हालांकि देश की सुरक्षा जिहड़े प्रबंध ने उसनों लैके उन्होंने कोई किंतु परंतु नहीं किया कि केंद्र सरकार इस मसले च कामयाब क्यों नहीं हो रही। उन्होंने इस गल का जिक्र जरूर किया कि पाकिस्तान की होश टिकाने आ जाएगी, अकल टिकाने आ जाएगी जेकर एक दो बार सर्जिकल स्ट्राइक हो जाए। उन्होंने नाल ये भी कह दिता, एक बयान भी दे दिता, नाल कहा मेरी निजी राय है इसनों अधिकारित तौर पर ना मनिया जाए। हुण इस दा असर किन्ना क पैंदा इंटरनेशनल पद्धर ते इस दित्ते हुए बयान दा, ये बाद च जिहड़ियां ने चर्चावां होणगियां। इस तों इलावा जेकर गल कीती जाए पंजाब सरकार दे नाल आडा लग्गिया रहिंदा लगातार पंजाब दे राजपाल वल्लों सर्जिकल स्ट्राइक दी वकालत कीते जाण दा, पंजाब दी आम आदमी पार्टी सरकार ने विरोध किया। इस बैठक में हाजिर आम आदमी पार्टी के सीनियर आगू गुरदीप सिंह धावा का दावा है कि जदों राजपाल ने सर्जिकल स्ट्राइक की सिफारिश करन दी गल कही तां उन्हां इसका विरोध किया। उन्होंने गलबात करदिआं कहा कि मैं उन्हां अगे बेनती करदा कि सर्जिकल स्ट्राइक की गल ना करो, कोई अजिहे यंत्र ला दिओ बार्डर उत्ते जिस नाल आने वाले ड्रोन नष्ट किए जा सकन। बनवारी लाल पुरोहित ने सख्त रुख अपनाउंदिआं कहा कि मेरा पहला दौरा नहीं है, पांच बार तकरीबन ऑफिशियल ते अनऑफिशियल मैं आ चुका। ऑफिशियल एक दौरा जदों पंजाब दे बतौर गवर्नर दे तौर पर उन्होंने पहला भी किया सी ते कहा सी कि माइनिंग का बुरा हाल है, दुश्मन देश दे टैंक ने जिहड़े बड़े आसानी नाल इधर वड़ सकते हैं, एंटर हो सकते हैं, माइनिंग रोकी जानी चाहिए है। फिर आर्मी ते BSF दे एफीडेविट ने जिहड़े उन्होंने भी गवाही भरी कि माइनिंग वाकई इन्नी खतरनाक तरीके नाल हो रही है, गैर कानूनी। फिर उसके बाद हाई कोर्ट ने रोक लगा दी सी। नशियां दे विकण की गल होवे, हथियारों की समगलिंग की गल होवे तो उस तरह जी है वो समस्या बरकरार है, उसके बारे भी उन्होंने चिंता प्रगटाई है। राजपाल ने पंजाब के मुख्यमंत्री भगवंत मान को कुछ मामलों संबंधी चिट्ठी लिखता जवाब ना देने के संबंध में सख्त रवैया दिखाया सी। उन्होंने कहा कि जे CM ने जवाब नहीं दिता तो कानूनी सलाह लैणगे, अपनी चिट्ठी मीडिया में भी सांझी कर दी सी। ये काफ़ी इट खड़का पिछली बार भी चलिया सी ते इस बार उन्होंने कहा कि पंजाब सरकार मेरे इस दौरे को भावें फजूल समझे, उन्होंने राजनीतिक मकसद की हो सकता है मैं नहीं जानता, पर मेरा जिहड़ा काम है वह मैं कर रहा और वख-वख थावां दे उत्ते जायजे लै रहे हैं, लोगों नाल मुलाकातां हो रही ने, वख-वख किसान जथेबंदियां सरहदी लोग ने जिहड़े बॉर्डर ते वसण वाले उन्होंने भी मुलाकातां होईयां ने। तरन तारण फिरोजपुर फाजिलका दे विच भी अज फेरी सी, इस तों पहलां अमृतसर पठानकोट ते गुरदासपुर दे विच भी पंजाब दे गवर्नर बनवारी लाल पुरोहित ने दौरा किया। हुण इस दौरे ते सिट्टे की निकलते हैं जां इस दे नाल ही पंजाब दे मुख सकत्तर विजय कुमार जंजुआ भी हाजिर सन ते पंजाब दे DGP गौरव यादव भी हाजिर सन। जिथे जिथे भी गवर्नर साहब गए, जिथे जिथे मीटिंगां मुलाकातां होईयां तां उत्थे सारा कुछ रिकॉर्ड दा हिस्सा बनता गया। पंजाब सरकार की अगली कैबिनेट मीटिंग दा स्थान भी चुन लिया गया ते तरीक भी तय कर ली गई है। ये 10 जून नूं मानसा दे विच जिहड़ी कैबिनेट मीटिंग होवेगी, जिस दे विच एक अनुमान भी लगाया जा रहा है कि जिहड़ा एक रोज़ा स्पैशल सैशन सद्दण की तैयारी है माण सरकार की कैबिनेट है जिहड़ी उस दे उत्ते भी मोहर लगा सकती है, इस बारे भी चर्चा हो सकती है। इस तों इलावा पंजाब दे लई होर किहड़ा वड्डा फैसला लिया जा सकता है वह 10 तरीक की जिहड़ा 10 तरीक का दिन है वह तय करेगा। हालांकि इस तों पहलां सब तो पहला पंजाब सरकार ने माण सरकार ने जेकर कोई चंडीगढ़ तो बाहर मीटिंग की लुधियाना के सर्किट हाउस में, फिर जलंधर लोग सभा जिमनी चुन जितण तो बाद उतों के नवे चुने गए लोग सभा के इकलौते आम आदमी पार्टी के पार्लीमेंट मैंबर सुशील कुमार रिंकू भी नाल बिठाया गया। फिर जलंधर के कैबिनेट मीटिंग तो बाद प्रेस कॉन्फ्रेंस हुई, हुण मानसा का स्थान चुनिया गया क्योंकि सरकार दावा कर रही है कि सरकार तुहाडे द्वार उस दे तहत ही ये कैबिनेट मीटिंग के स्थान भी बदले जा रहे हैं। तो हुण इस मसले दे विच वादे मुताबक सरकार तुहाडे द्वार लड़ी तहत पंजाब सरकार की कैबिनेट मीटिंग है जिहड़ी 10 जून नूं दुपहर 12 बजे मानसा विखे होवेगी। कई अहम फैसलों ते होवेगी चर्चा, बाकी वेरवे जल्द दिते जाणगे। इस ट्वीट किया पंजाब दे मुख्यमंत्री ने ते उन्होंने इस तों पहलां जदों जलंधर दे विच कैबिनेट मीटिंग हुई सी तकरीबन 96 करोड़ की राशि है जिहड़ी
ਉਹ ਜਲੰਧਰ ਵਾਸਤੇ ਜਾਰੀ ਕਰ ਦਿੱਤੀ ਗਈ ਸੀ ਕਿ ਜਲੰਧਰ ਸ਼ਹਿਰ ਦਾ ਜਿਹੜਾ ਸੁੰਦਰੀਕਰਨ ਹੈ ਜਾਂ ਉਸਨੂੰ ਹੋਰ ਅਪਡੇਟ ਕਰਨਾ ਹੈ, ਹੋਰ ਤਕਨੀਕ ਨਾਲ ਲੈਸ ਕਰਨਾ ਹੈ, ਸਾਫ਼ ਸੁਥਰਾ ਰੱਖਣਾ ਅਤੇ ਉਸਦੇ ਲਈ ਰਾਸ਼ੀ ਵਰਤੀ ਜਾਵੇ। ਤਾਂ ਇਸ ਤਰੀਕੇ ਦੇ ਨਾਲ ਵੱਖ ਵੱਖ ਥਾਵਾਂ ਦੇ ਉੱਤੇ ਕੈਬਨਿਟ ਮੀਟਿੰਗ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੀਤੀਆਂ ਜਾ ਰਹੀਆਂ। ਪੰਜਾਬ ਦੇ ਸਿਆਸਤਦਾਨਾਂ ਦੀ ਬੋਲ ਬਾਣੀ ਵੀ ਅੱਜ ਕੱਲ੍ਹ ਵਿਗੜੀ ਹੋਈ ਨਜ਼ਰ ਆ ਰਹੀ ਹੈ। ਇੱਕ ਦੂਜੇ ਨੂੰ ਤਾਨੇ ਮਿਣੇ ਮਾਰੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨ ਆਪਣੇ ਸਿਆਸੀ ਵਿਰੋਧੀਆਂ ਨੂੰ ਜਵਾਬ ਦਿੱਤਾ ਸੀ ਕਿ ਜਿਹੜੀ ਪਿੱਚ 'ਤੇ ਤੁਸੀਂ ਖੇਡਣਾ ਚਾਹੁੰਦੇ ਹੋ ਮੈਂ ਉਸ ਲਈ ਵੀ ਤਿਆਰ ਹਾਂ, ਮੈਂ ਬੋਲਣਾ ਨਹੀਂ ਸੀ ਚਾਹੁੰਦਾ ਪਰ ਮੈਨੂੰ ਬੁਲਵਾ ਕੇ ਹਟੇ ਹੋ। ਔਰ ਉਹਨਾਂ ਨੇ ਪਰਿਵਾਰਾਂ ਤੱਕ ਆ ਜਿਹੜੀ ਪਹੁੰਚ ਕੀਤੀ ਔਰ ਨਵਜੋਤ ਸਿੰਘ ਸਿੱਧੂ ਦੇ ਪਿਤਾ ਬਾਰੇ ਅਤੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਪਿਤਾ ਬਾਰੇ ਵੀ ਕਹਿ ਦਿੱਤਾ ਕਿ ਜੇਕਰ ਤੁਸੀਂ ਮੇਰੇ ਦੂਜੇ ਵਿਆਹ ਦੀ ਜਾਂ ਸਾਡੇ ਨਵੇਂ ਚੁਣੇ ਗਏ ਨੌਜਵਾਨ ਮੁੰਡੇ ਕੁੜੇ ਵਿਧਾਇਕ ਕੁੜੀਆਂ ਨੇ ਜਿਹੜੇ ਉਹ ਵਿਧਾਇਕਾਂ ਦੇ ਵਿਆਹਾਂ ਦੀਆਂ ਚਰਚਾਵਾਂ ਕਰਦੇ ਹੋ ਅਤੇ ਤੁਹਾਡੇ ਜਿਹੜੇ ਪਿਤਾ ਨੇ ਉਹਨਾਂ ਨੇ ਵੀ ਤਾਂ ਦੋ ਦੋ ਵਿਆਹ ਕਰਵਾਏ ਸੀ। ਇਸ ਗੱਲ ਦਾ ਜਵਾਬ ਹੁਣ ਨਵਜੋਤ ਸਿੰਘ ਸਿੱਧੂ ਨੇ ਵੀ ਟਵੀਟ ਦੇ ਜ਼ਰੀਏ ਦੇ ਦਿੱਤਾ ਹੈ। ਉਹਨਾਂ ਨੇ ਹਿੰਦੀ ਦੇ ਵਿੱਚ ਪਹਿਲਾਂ ਸ਼ੁਰੂਆਤ ਕੀਤੀ ਕਿ ਨਾ ਤੂੰ ਇੱਧਰ ਉੱਧਰ ਕੀ ਬਾਤ ਨਾ ਕਰ। ਸੀਐਮ ਸਾਹਿਬ ਭਗਵੰਤ ਮਾਨ ਨੂੰ ਟੈਗ ਕਰਦਿਆਂ ਲਿਖਿਆ ਕਿ ਇਹ ਬਤਾ ਕਿ ਪੰਜਾਬ ਕਿਉਂ ਲੁੱਟਾ, ਕਰਜ਼ਈ ਕਿਉਂ ਹੋਇਆ। ਤਾਂ ਇਹ ਸਾਰੀਆਂ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਪੰਜਾਬ ਦੀ ਪੁਨਰ ਸੁਰਜੀਤੀ ਅਤੇ ਮਾਫੀਆ ਨੂੰ ਤੁਹਾਡੀ ਸਰਪ੍ਰਸਤੀ ਬਾਰੇ ਸੈਂਕੜੇ ਸਵਾਲ ਪੁੱਛੇ, ਇੱਕ ਵੀ ਜਵਾਬ ਨਹੀਂ ਆਇਆ। ਹੁਣ ਅਸੀਂ ਆਪਣੀਆਂ ਨੈਤਿਕ ਕਦਰਾਂ ਕੀਮਤਾਂ ਦੇ ਨਾਲ ਆਪਣੇ ਸਭ ਤੋਂ ਹੇਠਲੇ ਪੱਧਰ 'ਤੇ ਝੁੱਕ ਗਏ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਪੰਜਾਬ ਦੇ ਪੱਖ ਦੇ ਮਸਲਿਆਂ ਤੋਂ ਭਗੌੜੇ ਹੋਵੋ ਅਤੇ ਮੇਰੀ ਬਿਮਾਰ ਪਤਨੀ ਦੇ ਬੇਬੁਨਿਆਦ ਬਿਆਨ ਨੂੰ ਗਲਤ ਤਰੀਕੇ ਨਾਲ ਪੇਸ਼ ਕਰੋ, ਮੈਨੂੰ ਇੱਕ ਵਾਰ ਪੂਰੀ ਦੁਨੀਆ ਨੂੰ ਸਪਸ਼ਟ ਕਰਨ ਦਿਓ, ਮੇਰੇ ਪਿਤਾ ਪੰਜਾਬ ਦੇ ਨਾਮਵਰ ਸੁਤੰਤਰਤਾ ਸੈਲਾਨੀ MLA MLC ਅਤੇ ਐਡਵੋਕੇਟ ਜਨਰਲ ਨੇ 24 ਸਾਲ ਦੀ ਉਮਰ ਵਿੱਚ ਸਿਰਫ ਇੱਕ ਵਾਰ ਵਿਆਹ ਕੀਤਾ ਸੀ, ਮਾਂ ਨੇ ਦੋ ਵਾਰ ਜਦੋਂ ਉਸ ਦੀਆਂ ਦੋ ਧੀਆਂ ਸਨ। ਸੀਐਮ ਸਾਹਿਬ, ਜੇ ਤੁਸੀਂ ਜਿਉਂਦਿਆਂ ਦਾ ਸਤਿਕਾਰ ਨਹੀਂ ਕਰ ਸਕਦੇ ਤਾਂ ਮਰੇ ਹੋਏ ਲੋਕਾਂ ਦਾ ਸਤਿਕਾਰ ਕਰਨਾ ਸਿੱਖੋ। ਮੈਂ ਪੰਜਾਬ ਦੇ ਮਸਲਿਆਂ 'ਤੇ ਖੁੱਲ੍ਹੀ ਬਹਿਸ ਲਈ ਆਪਣਾ ਸੱਦਾ ਮੁੜ ਦੁਹਰਾਉਂਦਾ ਹਾਂ, ਤੁਸੀਂ ਹਮੇਸ਼ਾ ਭੱਜ ਕੇ ਪਿੱਠ ਦਿਖਾਈ ਹੈ। ਤਾਂ ਇਹ ਸਾਰੀਆਂ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇ ਰੂਪ ਵਿੱਚ ਕਹਿ ਦਿੱਤੀਆਂ ਨੇ, ਸਾਂਝੀਆਂ ਕਰ ਦਿੱਤੀਆਂ ਨੇ। ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਡਿਪੋਰਟ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਰੋਸਮਈ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾ ਰਿਹਾ ਉਹਨਾਂ ਵਿਦਿਆਰਥੀਆਂ ਦੇ ਵੱਲੋਂ, ਕਰੀਬ ਗਿਣਤੀ 700 ਦੱਸੀ ਜਾਂਦੀ ਹੈ। ਡਿਪੋਰਟ ਕਿਉਂ ਕੀਤਾ ਜਾ ਰਿਹਾ ਕਿ ਉਹਨਾਂ ਨੇ ਜਾਅਲੀ ਦਸਤਾਵੇਜ਼ ਲਗਾ ਕੇ ਬਾਹਰ ਦੀਆਂ ਫਾਈਲਾਂ ਲਗਾਈਆਂ, ਉੱਥੇ ਰਹਿਣ ਦੀ ਤਿਆਰੀ ਖਿੱਚੀ, ਉੱਥੇ ਪਹੁੰਚ ਵੀ ਗਏ। ਤਾਂ ਉਸ ਦੂਜੇ ਪਾਸੇ ਮੰਤਰੀ ਨੇ ਜਿਹੜੇ NRI ਮਾਮਲਿਆਂ ਦੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਪੰਜਾਬ ਦੇ ਐਡਵੋਕੇਟ ਜਨਰਲ ਨਾਲ ਮੁਲਾਕਾਤ ਵੀ ਕੀਤੀ, ਕਾਨੂੰਨੀ ਸਲਾਹ ਮਸ਼ਵਰਾ ਲਿਆ ਅਤੇ ਇੱਕ ਵੀਡੀਓ ਰੂਪ ਵਿੱਚ ਸਾਂਝਾ ਕੀਤਾ ਗਿਆ ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਜਿਹੜੇ ਏਜੰਟਾਂ ਨੇ ਗੈਰ ਕਾਨੂੰਨੀ ਢੰਗ ਨਾਲ, ਟੇਢੇ ਢੰਗ ਨਾਲ ਉਹਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਜੋਖਮ ਵਿੱਚ ਪਾਇਆ ਹੈ ਜਿਹੜੇ ਅੱਜ ਅਜਿਹੇ ਹਾਲਾਤ ਵਿੱਚ ਫਸ ਚੁੱਕੇ ਨੇ ਕਿ ਉਹਨਾਂ ਲਈ ਨਿਕਲਣਾ ਔਖਾ ਹੋਇਆ ਪਿਆ, ਤਾਂ ਉਹਨਾਂ ਦੇ ਖਿਲਾਫ਼ ਕਾਰਵਾਈ ਪੰਜਾਬ ਸਰਕਾਰ ਕਰੇਗੀ, ਇਸ ਗੱਲ ਦਾ ਦਾਅਵਾ ਕੀਤਾ ਗਿਆ। ਅਤੇ ਦੂਜੇ ਪਾਸੇ ਕੈਨੇਡਾ ਦੀ ਸਰਕਾਰ ਨੇ ਕੀ ਅਪਡੇਟ ਦਿੱਤਾ ਹੈ, ਉਹਨਾਂ ਦਾ ਕੀ ਸਟੈਂਡ ਹੈ, ਉਸ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਕਰੀਬ 700 ਦੇ ਕਰੀਬ ਜਿਹੜੇ ਭਾਰਤੀ ਵਿਦਿਆਰਥੀ ਨੇ, ਜਿਸ ਦੇ ਵਿੱਚ ਬਹੁਤੀ ਗਿਣਤੀ ਪੰਜਾਬ ਦੇ ਵਿਦਿਆਰਥੀਆਂ ਦੀ ਹੈ, ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਭਾਰਤੀ ਸਟੂਡੈਂਟ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਉਹ ਠੱਗੀ ਤੋਂ ਜਿਹੜੇ ਨੇ ਉਹ ਵਾਕਫ ਨੇ, ਇਸ ਕਾਰਨ ਸਾਰੇ ਸਟੂਡੈਂਟ ਨੇ ਜਿਹੜੇ ਉਹ ਆਪਣਾ ਪੱਖ ਰੱਖਣ ਦੇ ਲਈ ਤਿਆਰ ਰਹਿਣ, ਉਹਨਾਂ ਨੂੰ ਮੌਕਾ ਦਿੱਤਾ ਜਾਵੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਕੈਨੇਡਾ ਸਰਕਾਰ ਦਾ ਮਕਸਦ ਪੀੜਤਾਂ ਨੂੰ ਸਜ਼ਾ ਦਿਵਾਉਣਾ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸਟੂਡੈਂਟ ਆਪਣਾ ਪੱਖ ਰੱਖ ਸਕਣਗੇ ਅਤੇ ਉਹਨਾਂ ਨੂੰ ਨਿਆਂ ਜ਼ਰੂਰ ਮਿਲੇਗਾ। ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਬਿਆਨ ਦੇਰੀ ਨਾਲ ਆਇਆ ਪਰ ਉਹਨਾਂ ਵਿਦਿਆਰਥੀਆਂ ਦੇ ਲਈ ਕਿਤੇ ਨਾ ਕਿਤੇ ਰਾਹਤ ਹੋ ਸਕਦੀ ਹੈ ਕਿ ਜੇਕਰ ਉਹਨਾਂ ਨੂੰ ਪੱਖ ਰੱਖਣ ਦਾ ਮੌਕਾ ਮਿਲਦਾ ਹੈ ਕਿ ਉਹ ਕਿਵੇਂ, ਉਹ ਤਾਂ ਪੈਸੇ ਜਿਹੜੇ ਨੇ 16 ਤੋਂ 20 ਲੱਖ, ਕਈਆਂ ਨੇ 20 ਤੋਂ 25 ਲੱਖ ਰੁਪਈਆ ਤੱਕ ਇੱਕ ਸਟੂਡੈਂਟ ਨੇ ਭਰਿਆ ਉੱਥੇ ਪਹੁੰਚਣ ਦੇ ਲਈ, ਜੇ ਉਹਨਾਂ ਨੇ ਰਾਸ਼ੀ ਅਦਾ ਕੀਤੀ ਸੀ ਤਾਂ ਫਿਰ ਉਹ ਵਿੱਚੋਂ ਕੌਣ ਖਾ ਗਿਆ ਕਿ ਉਹ ਕੈਨੇਡਾ ਸਰਕਾਰ ਤੱਕ ਜਿਹੜੀ ਬਣਦੀ ਫੀਸ ਸੀ ਨਹੀਂ ਪੁੱਜੀ, ਜਾਅਲੀ ਕਾਗਜ਼ ਕਿਸ ਨੇ ਤਿਆਰ ਕਰਵਾਏ, ਕਿਸ ਦੀ ਸ਼ਹਿ ਦੇ ਉੱਤੇ ਆਵਾਜਾਈ ਹੋਈ ਜਿਸ ਦੇ ਕਰਕੇ ਇੰਨੀ ਵੱਡੀ ਗਿਣਤੀ 'ਚ ਸੈਂਕੜੇ ਵਿਦਿਆਰਥੀ ਨੇ ਜਿਹੜੇ ਹੁਣ ਉੱਥੇ ਫਸੇ ਹੋਏ ਨੇ ਅਤੇ ਜਿਹੜੇ ਉਹਨਾਂ ਨੂੰ ਡਿਪੋਰਟ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਤਲਵਾਰ ਲਟਕ ਰਹੀ ਹੈ, ਉਹਨਾਂ ਤੋਂ ਕਦੋਂ ਰਾਹਤ ਮਿਲਦੀ ਹੈ। ਪਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਬਿਆਨ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ ਕਿਉਂਕਿ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਕਿਸੇ ਦੇ ਨਾਲ ਵੀ ਜ਼ਿਆਦਤੀ ਨਹੀਂ ਹੋਵੇਗੀ, ਜਿਹੜੇ ਪੀੜਤ ਨੇ ਉਹਨਾਂ ਦੇ ਲਈ ਅਨਿਆਂ ਨਹੀਂ ਕੀਤਾ ਜਾਵੇਗਾ ਔਰ ਵਿਦਿਆਰਥੀਆਂ ਨੂੰ ਪੱਖ ਰੱਖਣ ਦਾ ਮੌਕਾ ਪੂਰਾ ਦਿੱਤਾ ਜਾਵੇਗਾ। ਹੁਣ ਅਗਲੀ ਖਬਰ ਵੱਲ ਰੁੱਖ ਕਰਦੇ ਹਾਂ। ਖਬਰ ਜੁੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਖੁਦ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਵੇਂ ਪਿਛਲੀ ਚੋਣ ਵੇਲੇ ਵੀ ਬੀਬੀ ਜਗੀਰ ਕੌਰ ਨੇ ਦੇ ਨਾਲ ਜਿਹੜੇ SGPC ਮੈਂਬਰ 42 ਦੇ ਕਰੀਬ ਖੜ੍ਹੇ ਸਨ ਉਹ ਸਾਡੇ ਵੱਲ ਮੁੜਨੇ ਸ਼ੁਰੂ ਹੋ ਗਏ ਨੇ, ਤਕਰੀਬਨ 15 ਤੋਂ 20 ਗਿਣਤੀ ਆ ਉਹ ਵੀ ਜਲਦੀ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰਨਗੇ। ਬੀਬੀ ਜਗੀਰ ਕੌਰ ਨੂੰ
इस मसले दे विच अगे ला के बाकी सारियां नैशनल पार्टियां ने इस दे उत्ते दा खेडण दी कोशिश कीती कि किसे तरह SGPC दे उत्ते कब्जा कीता जावे, पर उस कोशिश नूं पार्टी दे वर्करां ने और SGPC दे आजाद मैंबरां ने इस गल नूं लै के लड़ाई लड़ी है। सुखबीर बादल दा इह वी कहिणा है कि इस मसले दे विच जिहड़े वी SGPC दे मैंबर गए सन बाहर, श्रोमणी अकाली दल दे विच वापस परतने शुरू हो गए ने, ते किसे दा वी एजेंडा इत्थे लागू नहीं करन देंगे। खेतरी पार्टी और पंजाब दी पंथक पार्टी ही इस दा पहरा दे सकदी है। पंजाब तकड़ा है, पंथक पार्टी तगड़ी है, पंजाबी तगड़ी है, इस गल दा दावा सुखबीर सिंह बादल ने कीता है। और नाल ही उन्होंने थोड़े जे शब्दां विच इह गल्लां वी कह दित्तियां ने इशारे इशारे दे विच कि SGPC श्रोमणी गुरद्वारा प्रबंधक कमेटी दे उत्ते जेकर सीधे तौर दे उत्ते हक है तो श्रोमणी अकाली दल दा, तो उस दे नाल रह के ही SGPC नूं चलाया जा सकता है। जेकर कोई होर बाहरली पार्टी इस दे उत्ते जां इस वल नज़र रखती है तो सरासर गलत है, इस गल दे दावे कीते गए। हालांकि पिछले दिनों दे विच हदायत भी आई सी और केंद्र तो इशारे होण लगे ने, क्योंकि गुरद्वारा कमिशन दे जिहड़े मुखी ने उन्हां दे वल्लों भी कहा जा चुका है कि जिहड़ियां इस सिफारशां ने लागू कीतियां जाण ते जल्दी ही SGPC दीयां चोणां जिवें पहलां हुंदियां सी उसे ढंग दे नाल करवाईयां जाण। तां हुण 11-12 सालां दा जिहड़ा वक्फ है उस तों बाद जेकर SGPC दी चोण हुंदी है ते उस विच देखिया जाएगा कि बीबी जगीर कौर दा धड़ा मजबूत हुंदा है जां श्रोमणी अकाली दल एडवोकेट हरजिंदर सिंह धामी वाला धड़ा जिहड़ा उही भारू रहेगा, जां फिर आम आदमी पार्टी भी इस विच दिलचस्पी दिखा रही है, क्योंकि वख-वख चोणां दे विच तां उन्हां ने अपनियां सरगर्मियां तेज़ कर दित्तियां ने। और SGPC दी चोण विच किन्नी सरगर्म भूमिका आम आदमी पार्टी दी रहिंदी है इह वी आउण वाले समें च पता लगेगा। विजिलेंस ब्यूरो ने एक होर कार्रवाई की जिस दे विच सिर्फ 4,000 रिश्वत लैण दे मामले दे विच एक व्यक्ति नूं काबू कर लिया। पूरा मसला की है जानकारी तुहाडे नाल सांझी कर दिंदे आ। 15,000 रुपए मासिक विचों पहली किश्त विचों 8,000 रुपए पहला लै चुका सी इंस्पैक्टर। सूबे विच भ्रिष्टाचार दे खिलाफ़ विढ़ी गई मुहिम का दावा करदे होया विजिलेंस ब्यूरो ने कहा है कि लुधियाणा जोन डी विखे तैनात सैनिटरी इंस्पैक्टर जतेंद्र विज नूं 4,000 रुपए रिश्वत लेंदिया काबू किया गया। इस संबंधी यह भी जानकारी दी गई कि विजिलेंस ब्यूरो दे वालों दस्या गया कि सैनिटरी इंस्पैक्टर नूं माही राम वासी टावर कलोनी नेड़े अनाज मंडी लुधियाणा जो मूल रूप दे विच पिंड हिंद बाठी जिला दमो मध्य प्रदेश का निवासी है दी शिकायत ते काबू किया गया। शिकायत जदों मिलती है तो उक्त शिकायतकर्ता ने विजिलेंस ब्यूरो कोल पहुँच करके दोष लाया कि वह बस स्टैंड लुधियाणा के नेड़े कूड़े के ढेर विचों कच दियां बोतलां प्लास्टिक ते लोहे का समान इकट्ठा करता सी। उक्त सैनेटरी इंस्पैक्टर उस तो यह फालतू समान इकट्ठा करने बदले 15,000 रुपए प्रति महीना रिश्वत की मांग करता सी। शिकायतकर्ता ने अगे दस्या कि उक्त मुलजम पहला ही उस पासों रिश्वत की पहली किश्त 8,000 रुपए लै चुका है तो होर पैसों की मांग कर रहा है, जिस करके मुढ़ली पड़ताल की गई तो पाया गया कि वाकई वह दोषी है। इस करके लुधियाणा रेंज की विजिलेंस टीम ने जाल विछाया, ट्रैप लाया तो उस तो बाद उक्त इंस्पैक्टर नूं 2 सरकारी गवाहां की हाजरी में शिकायतकर्ता तो रिश्वत की दूजी किश्त वजो 4,000 रुपए लेंदिया मौके दे उत्ते काबू कर लिया गया। इस मामले में सैनिटरी इंस्पैक्टर खिलाफ़ विजिलेंस ब्यूरो थाना लुधियाणा रेंज विखे भ्रिष्टाचार रोकू एक्ट तहत केस दर्ज कर लिया गया। उसनू कल अदालत में पेश भी किया जाएगा तो मामले की अगलेरी जाँच है जी जारी रहेगी, विजिलेंस ब्यूरो ने दावा किया। पंजाब विधानसभा के स्पीकर कुलतार सिंह सदमा ने किसानों फसली चक्कर के विचों कढ़ण दे लई फसली विभिन्नता वाले पासे लियाउण दे लई प्रेरदिया होया जो बयान दिता है, प्रैस नोट भी जारी होया है, उस बारे भी तुहाडे नाल खबर सांझी कर दिंदे आ। किसानों फसली चक्कर तो कढ़ण लई फसल का सही मुल देना अति जरूरी है। फसली चक्कर विचों निकल के किसान अपनी आर्थिक स्थिति नूं होर मजबूत कर सकदा है, बेहतर कर सकदा है। विधानसभा के स्पीकर कुलतार सिंह सदमा ने इन्हां शब्दां दे नाल इंडियन स्कूल ऑफ बिजनेस विखे फसली विभिन्नता विषय ते करवाए गए समागम नूं संबोधन करदे होए सारियां गल्लां कहियां। पंजाब विधानसभा के स्पीकर ने पंजाब सरकार का मुख उद्देश पंजाब नूं रंगला पंजाब बनाउणा दस्सिया। पंजाब नूं रंगला पंजाब बनाउण दे लई किसानां दा खुशहाल होना बेहद लाजमी है। जेकर किसान खुशहाल होणगे तां पंजाब ते साडा देश खुद खुशहाल हो जाएगा। किसानां लई फसली विभिन्नता अपनाउणा जरूरी हो गया। फसली विभिन्नता अपनाउण दे लई सानूं किसानां नूं विश्वास दिवाउणा होवेगा कि जेकर उह फसली विभिन्नता अपना के दूसरियां फसलां बीजदे ने ते उसनूं अपनी झाड़ दा वाधू मुल मिलेगा। 60% तो वध जनसंख्या सीधे जां सीधे तौर पर किसानी दे नाल जुड़ी हुई है, इसे करके किसानी एक अहम मुद्दा है, उसका ध्यान भी रखना चाहिए कि किसानों भरोसे लिया जाना चाहिए। किसानों के लिए जागरूकता
ਫੈਲਾਉਣ ਦੀ ਵੀ ਬਹੁਤ ਜ਼ਿਆਦਾ ਲੋੜ ਹੈ। ਜੇਕਰ ਫਸਲੀ ਵਿਭਿੰਨਤਾ ਵਿੱਚੋਂ ਨਿਕਲਣ ਦੇ ਲਈ ਕਿਸਾਨਾਂ ਨੂੰ ਖੇਤੀ ਮਾਹਰਾਂ ਦੀ ਸਲਾਹ ਲੈਣੀ ਚਾਹੀਦੀ ਹੈ ਅਤੇ ਵਿਗਿਆਨਕ ਤਰੀਕੇ ਦੇ ਨਾਲ ਆਪਣੀਆਂ ਫਸਲਾਂ ਦੀ ਝਾੜ 'ਚ ਵਾਧਾ ਕਰਨਾ ਚਾਹੀਦਾ ਹੈ। ਇਸ ਮੌਕੇ ਦੇ ਉੱਤੇ ਮੋਹਾਲੀ ਦੇ SDM ਸਰਬਜੀਤ ਕੌਰ ਤੋਂ ਇਲਾਵਾ ਹੋਰ ਅਧਿਕਾਰੀ ਵੀ ਸ਼ਾਮਲ ਰਹੇ। ਇੱਕ ਮਸਲਾ ਹੋਰ ਵਿਜੀਲੈਂਸ ਦੀ ਕਾਰਵਾਈ ਨਾਲ ਜੁੜਿਆ ਹੋਇਆ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਉਦੋਂ ਵੱਧ ਜਾਂਦੀਆਂ ਨੇ ਜਦੋਂ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ ਮਾਣ ਸਰਕਾਰ ਦੇ ਵੱਲੋਂ, ਔਰ ਫਿਰ ਇੱਕ ਦੂਜੇ ਦੇ ਖਿਲਾਫ਼ ਬਿਆਨਬਾਜ਼ੀ ਵੀ ਹੁੰਦੀ ਹੈ ਔਰ ਪ੍ਰੈਸ ਕਾਨਫਰੰਸਾਂ ਦਾ ਸਿਲਸਿਲਾ ਵੀ ਜਾਰੀ ਰਹਿੰਦਾ। ਅਤੇ ਹੁਣ ਵਿਜੀਲੈਂਸ ਨੇ ਇੱਕ ਰਿਪੋਰਟ ਮੰਗੀ ਹੈ, ਉਹ ਕਿਸ ਵਿਸ਼ੇ ਦੇ ਵਿੱਚ ਹੈ? ਦਰਅਸਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਭਾਣਜੇ ਹਣੀ ਨੂੰ ਕਿਸ ਨੇ ਕਿਹਾ ਸੀ ਔਰ ਕਿਸ ਦੇ ਕਹਿਣ ਦੇ ਉੱਤੇ ਇਹ ਸਾਰੀ ਕਾਰਵਾਈ ਕੀਤੀ ਗਈ ਜਦੋਂ ਉਸਨੂੰ ਅਰੈਸਟ ਵੀ ਕੀਤਾ ਗਿਆ ਸੀ? 2 ਐਕਸੋਰਟ ਅਤੇ 22 ਕਮਾਂਡੋ ਹੈ ਜਿਹੜੇ, ਉਸ ਦੇ ਬਾਰੇ ਜਾਂਚ ਸ਼ੁਰੂ ਹੋ ਗਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਖਿਲਾਫ਼ ਜਿੱਥੇ ਹੀ ਆਮਦਨ ਦੇ ਜਾਣੂ ਸਰੋਤਾਂ ਤੋਂ ਵੱਧ ਦੀ ਜਾਇਦਾਦ ਬਣਾਉਣ ਨੂੰ ਦੋਸ਼ ਲੱਗੇ ਨੇ, ਉਹਦੀ ਜਾਂਚ ਚੱਲ ਰਹੀ ਹੈ ਹਾਲੇ, ਉਹ ਜਾਂਚ ਹਾਲੇ ਤਣ ਪੱਤਾ ਨਹੀਂ ਲੱਗੀ ਕਿ ਦੂਜੇ ਪਾਸੇ ਵਿਜੀਲੈਂਸ ਨੇ ਹਣੀ ਨੂੰ ਉਸ ਸਮੇਂ ਦਿੱਤੀ ਗਈ VVIP ਸਹੂਲਤ ਹੈ ਜਿਹੜੀ, ਉਸਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਉਸਨੂੰ ਕਿਹੜੇ ਆਧਾਰ ਦੇ ਉੱਤੇ ਕਮਾਂਡੋ ਦਿੱਤੇ ਗਏ। ਵਿਜੀਲੈਂਸ ਡਾਇਰੈਕਟਰ ਨੇ DGP ਆਫਿਸ ਤੋਂ ਹਣੀ ਨੂੰ ਮਿਲੀ ਸਿਕਿਉਰਿਟੀ ਦੀ ਜਾਂਚ ਦੇ ਲਈ ਸਾਰੇ ਉਹ ਜਿਹੜੇ ਬਿਊਰਾ ਮੰਗ ਲਿਆ, ਸਾਰਾ ਰਿਪੋਰਟ ਮੰਗ ਲਈ ਹੈ। ਉਸ ਦੇ ਵਿੱਚ 2 ਐਸਕੋਰਟ ਗੱਡੀਆਂ ਅਤੇ 18-22 ਕਮਾਂਡੋ ਉਸਨੂੰ ਦਿੱਤੇ ਗਏ ਸਨ ਜੋ 24 ਘੰਟੇ ਉਸ ਦੇ ਨਾਲ ਰਹਿੰਦੇ ਸੀ। ਉਹ ਕਿਹੜੇ ਆਧਾਰ 'ਤੇ ਦਿੱਤੇ ਗਏ, ਇਸ ਦੀ ਜਾਂਚ ਵੀ ਹੁਣ ਵਿਜੀਲੈਂਸ ਨੇ ਸ਼ੁਰੂ ਕਰ ਦਿੱਤੀ ਹੈ। ਹੁਣ ਇਸ ਦਾ ਕਿੰਨਾ ਕੁ ਅਸਰ ਪੈਂਦਾ ਔਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕੀ ਕਹਿੰਦੇ ਨੇ, ਹਾਲੇ ਇਸ ਦੇ ਉੱਤੇ ਕੋਈ ਬਿਆਨ ਉਹਨਾਂ ਦਾ ਸਾਹਮਣੇ ਨਹੀਂ ਆਇਆ। ਹਾਲਾਂਕਿ VVIP ਸਹੂਲਤਾਂ ਦੇਣ ਦੇ ਲਈ ਚਰਨਜੀਤ ਸਿੰਘ ਚੰਨੀ ਦੇ ਭਾਣਜੇ ਨੂੰ ਇਸ ਬਾਰੇ ਵੀ ਮਾਣ ਸਰਕਾਰ ਨੇ ਹੁਣ ਨਜ਼ਰਾਂ ਟਕਾ ਲਈਆਂ ਨੇ। ਜਾਣਨਾ ਚਾਹੁੰਦੀ ਹੈ ਮਾਣ ਸਰਕਾਰ ਇਸੇ ਕਰਕੇ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਆਖਿਰਕਾਰ ਅਜਿਹੀ ਕਿਹੜੀ ਲੋੜ ਪੈ ਗਈ ਕਿ ਚਰਨਜੀਤ ਸਿੰਘ ਚੰਨੀ ਦੇ ਭਾਣਜੇ ਹਣੀ ਨੂੰ ਵੀ, ਜਿਸ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਵੀ ਕਾਬੂ ਕੀਤਾ ਗਿਆ ਸੀ, ਕੈਸ਼ ਹੈ ਜਿਹੜਾ ਨਗਦ ਹੈ ਉਹ ਵੀ ਬਰਾਮਦ ਹੋਇਆ ਸੀ, ਉਸਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ, ਨਗਦੀ ਦੇ ਨਾਲ ਕਾਬੂ ਕੀਤਾ ਗਿਆ ਸੀ। ਅਤੇ ਹੁਣ ਇਸ ਮਸਲੇ ਦੇ ਵਿੱਚ ਵੀ ਮੁਸ਼ਕਲ ਵੱਧ ਸਕਦੀ ਹੈ ਕਿ ਜਿਹੜੇ ਕਮਾਂਡੋ ਦਿੱਤੇ ਗਏ VVIP ਸਿਕਿਉਰਿਟੀ ਦਿੱਤੀ ਗਈ, ਉਸ ਦੇ ਵਿੱਚ ਕੀ ਜਵਾਬ ਮੰਗੇ ਜਾ ਸਕਦੇ ਨੇ, ਕਿਹੜੇ ਆਧਾਰ 'ਤੇ ਕਿਹੜਾ ਥ੍ਰੈਟ ਸੀ। ਇਸ ਮਸਲੇ ਦੇ ਵਿੱਚ ਮੋਹਾਲੀ ਦੇ Sector 70 ਦੇ ਵਿੱਚ ਜਿਹੜਾ ਹੋਮਲੈਂਡ ਟਾਊਨਸ਼ਿਪ ਹੈ ਉਸ ਦੇ ਘਰ ਦਾ ਸੁਰੱਖਿਅਤ ਘੇਰਾ ਵੀ ਕੀਤਾ ਗਿਆ। ਉੱਥੇ ਉਹ ਜ਼ਿਆਦਾਤਰ ਹਣੀ ਦਾ ਜਿਹੜਾ ਰਹਿਣ ਬਸੇਰਾ ਸੀ, ਟਿਕਾਣਾ ਸੀ, ਉੱਥੇ ਪੂਰੀ ਸੁਰੱਖਿਆ ਦਿੱਤੀ ਗਈ ਸੀ। ਹੋਮਲੈਂਡ ਦੇ ਕਈ ਵੀਡੀਓ ਕਲਿੱਪ ਵੀ ਵਿਜੀਲੈਂਸ ਨੇ ਪ੍ਰਾਪਤ ਕਰ ਲਏ ਨੇ, CCTV ਦੀ ਫੁਟੇਜ ਵੀ ਪ੍ਰਾਪਤ ਕਰ ਲਈ ਹੈ ਜਿੱਥੇ ਦਿੱਤੇ ਗਏ ਕਮਾਂਡੋ ਹਣੀ ਨੂੰ ਉੱਥੇ ਘੁੰਮਦੇ ਨਜ਼ਰ ਆ ਰਹੇ ਨੇ। ਇਸ ਬਾਰੇ ਵੀ ਗੱਲਾਂ ਚੱਲ ਰਹੀਆਂ ਨੇ, ਹੁਣ ਦੇਖਦੇ ਹਾਂ ਕਿ ਇਸ ਮਸਲੇ 'ਚ ਜਾਂਚ ਜਦੋਂ ਮੁਕੰਮਲ ਹੁੰਦੀ ਹੈ ਤਾਂ ਕੀ ਰਿਪੋਰਟ ਤਿਆਰ ਹੁੰਦੀ ਹੈ। ਇੱਕ ਖਬਰ ਜੁੜੀ ਹੋਈ ਹੈ ਬਾਲੀਵੁੱਡ ਦੇ ਨਾਲ, ਗਦਰ 2 ਸਨੀ ਦਿਓਲ ਗੁਰਦਾਸਪੁਰ ਦੇ MPV ਨੇ ਲਗਾਤਾਰ ਚਰਚਾ 'ਚ ਰਹਿੰਦੇ ਨੇ ਕਿ ਉਹਨਾਂ ਦੀ ਗੈਰ ਹਾਜ਼ਰੀ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਰੜਕਦੀ ਹੈ, ਪਰ ਹੁਣ ਉਹ ਇੱਕ ਹੋਰ ਮੁਸ਼ਕਲ ਦੇ ਵਿੱਚ ਘਿਰ ਗਏ ਨੇ। ਦਰਅਸਲ ਇੱਕ ਸੀਨ ਆ ਜਿਹੜਾ ਉਸ ਸ਼ੂਟਿੰਗ ਦਾ, ਫਿਲਮ ਦਾ, ਗਦਰ 2 ਦਾ, ਉਹ ਵਾਇਰਲ ਹੋ ਰਿਹਾ ਜਿਸ ਦੇ ਉੱਤੇ ਵਿਵਾਦ ਛਿੜ ਗਿਆ। SGPC ਨੇ ਇਸ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਹੈ ਕਿ ਨੱਚਣ ਗਾਉਣ ਵਾਲਾ ਸੀਨ ਇੱਕ ਗੁਰਦੁਆਰੇ ਦੇ ਵਿੱਚ ਕਿਉਂ ਫਿਲਮਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ ਨੇ। ਹਾਲਾਂਕਿ ਜਿਹੜੀ ਫਿਲਮ ਦੀ ਮੈਨੇਜਮੈਂਟ ਹੈ ਉਸਨੇ ਆਪਣਾ ਤਰਕ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਵਿਸਾਖੀ ਦਾ ਦ੍ਰਿਸ਼ ਫਿਲਮਾਇਆ ਗਿਆ, ਇਸ ਦੇ ਵਿੱਚ ਕੁਛ ਵੀ ਅਜਿਹਾ ਨਹੀਂ ਵਰਤਿਆ ਗਿਆ ਜਿਹੜਾ ਸਿੱਖ ਭਾਵਨਾਵਾਂ ਨੂੰ ਭੜਕਾਉਣ ਵਾਲਾ ਹੋਵੇ। ਦਰਅਸਲ ਗੁਰਦਾਸਪੁਰ ਦੇ MP ਅਤੇ ਐਕਟਰ ਸਨੀ ਦਿਓਲ ਦੀ ਜਿਹੜੀ ਆ ਰਹੀ ਫਿਲਮ ਗਦਰ 2 ਹੈ ਵਿਵਾਦਾਂ ਦੇ ਵਿੱਚ ਇਸ ਕਰਕੇ ਵੀ ਆ ਗਈ ਹੈ ਕਿ ਇੱਕ ਸੀਨ ਦਾ ਰੌਲਾ ਪੈ ਗਿਆ। SGPC ਨੇ ਇਤਰਾਜ਼ ਜਤਾ ਦਿੱਤਾ ਹੈ। SGPC ਨੇ ਕਿਹਾ ਕਿ ਸਨੀ ਦਿਓਲ ਦੇ ਨਾਲ ਨਾਲ ਫਿਲਮ ਡਾਇਰੈਕਟਰ ਦੇ ਖਿਲਾਫ਼ ਵੀ ਕਾਰਵਾਈ ਹੋਣੀ ਚਾਹੀਦੀ ਹੈ। ਗੁਰਦੁਆਰੇ ਦੀ ਮੈਨੇਜਮੈਂਟ ਹੈ ਜਿਹੜੀ ਉਹ ਵੀ ਫਿਲਮ ਟੀਮ ਦੇ ਖਿਲਾਫ਼ ਐਕਸ਼ਨ ਲੈਣ ਦੀ ਤਿਆਰੀ ਵਿੱਚ ਹੈ। ਹਾਲਾਂਕਿ ਪਹਿਲਾਂ ਕਿਸ ਨੇ ਪਰਮਿਸ਼ਨ ਦਿੱਤੀ ਉੱਥੇ ਸ਼ੂਟਿੰਗ ਕਰਨ ਦੇ ਲਈ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। SGPC ਨੇ ਗਦਰ 2 ਜਿਹੜੀ ਫਿਲਮ ਆ ਰਹੀ ਹੈ ਉਸ ਦੇ ਇੱਕ ਸੀਨ ਦੇ ਉੱਤੇ ਇਤਰਾਜ਼ ਕੀਤਾ ਜਿਸ ਦੇ ਵਿੱਚ ਫਿਲਮ ਦਾ ਅਦਾਕਾਰ ਅਤੇ ਉਸਦੇ ਜਿਹੜੀ ਕੋ ਐਕਟਰਸ ਹੈ ਉਹ ਵੀ ਨਾਲ ਸੀਨ ਦੇ ਵਿੱਚ ਜਿਹੜੇ ਦੇਖੇ ਜਾ ਸਕਦੇ ਨੇ। ਔਰ ਸੀਨ ਜਦੋਂ ਤੋਂ ਵਾਇਰਲ ਹੋਇਆ ਉਸ ਨੂੰ ਲੈ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਸਨੇ ਇਤਰਾਜ਼ ਜਤਾ ਦਿੱਤਾ ਕਿ ਐਕਸ਼ਨ ਹੋਣਾ ਚਾਹੀਦਾ, ਇਸ ਦੇ ਪਿੱਛੇ ਗੱਤਕਾ ਖੇਡਿਆ ਜਾ ਰਿਹਾ ਹੈ। ਹਾਲਾਂਕਿ ਸ਼ੂਟਿੰਗ ਜਿਹੜੀ ਚੱਲ ਰਹੀ ਹੈ ਉਸ ਦੇ ਵਿੱਚ ਸੀਨ ਕਿਸੇ ਹੋਰ ਤਰ੍ਹਾਂ ਦਾ ਔਰ ਪਿੱਛੇ ਗੱਤਕਾ ਜਿਹੜਾ ਖੇਡਿਆ ਜਾ ਰਿਹਾ ਇਹ ਬਿਲਕੁਲ ਇਤਰਾਜ਼ਯੋਗ ਹੈ। ਇਸ ਮਸਲੇ ਦੇ ਵਿੱਚ SGPC ਦੇ ਜਿਹੜੇ 71 ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਕਿਹਾ ਕਿ ਸਿੱਖ ਭਾਵਨਾਵਾਂ ਨੂੰ ਇਸ ਦੇ ਨਾਲ ਠੇਸ ਪੁੱਜੀ ਹੈ ਇਸ ਸੀਨ ਦੇ ਵਾਇਰਲ ਹੋਣ ਤੋਂ ਬਾਅਦ, ਇਸ ਲਈ ਫਿਲਮ ਦੇ ਡਾਇਰੈਕਟਰ ਸਮੇਤ ਸਨੀ ਦਿਓਲ ਦੇ ਖਿਲਾਫ਼ ਵੀ ਕਾਰਵਾਈ ਹੋਣੀ ਚਾਹੀਦੀ ਹੈ। ਗੁਰਦੁਆਰੇ ਦੇ ਵਿੱਚ ਅਜਿਹੇ ਫਿਲਮਾਏ ਜਾਣ ਵਾਲੇ ਸੀਨ ਨਿੰਦਣਯੋਗ ਨੇ ਔਰ ਉੱਥੇ ਹੀ ਗੁਰਦੁਆਰਾ ਮੈਨੇਜਮੈਂਟ ਹੈ ਜਿਹੜੀ ਉਸਨੇ ਵੀ ਐਕਸ਼ਨ ਲੈਣ ਦੀ ਤਿਆਰੀ ਕਰ ਲਈ ਹੈ। ਹਾਲਾਂਕਿ ਉਸ ਤੋਂ ਪਹਿਲਾਂ ਉੱਥੇ
ਜਦੋਂ ਸੀਨ ਫਿਲਮਾਇਆ ਗਿਆ, ਜਦੋਂ ਸ਼ੂਟਿੰਗ ਕੀਤੀ ਗਈ, ਉਦੋਂ ਕਿਸ ਨੇ ਪਰਮਿਸ਼ਨ ਦਿੱਤੀ ਸੀ? ਇਸ ਬਾਰੇ ਵੀ ਹੁਣ ਪੁੱਛ ਪੜਤਾਲ ਹੋਵੇਗੀ। ਦੇਖਣਾ ਹੋਵੇਗਾ ਕਿਸ ਮਸਲੇ ਦੇ ਵਿੱਚ ਕੀ ਕੁਝ ਕਿਹਾ ਜਾਂਦਾ। ਹਾਲਾਂਕਿ ਇਸ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਰੌਲਾ ਪੈ ਗਿਆ ਸੀ, ਜਦੋਂ ਹਿਮਾਚਲ ਦੇ ਵਿੱਚ ਗਦਰ 2 ਦੇ ਬਾਰੇ ਇੱਕ ਸੀਨ ਚੱਲ ਰਿਹਾ ਸੀ। ਜਿਹੜੇ ਫਿਲਮ ਮੇਕਰ ਨੇ ਉਹਨਾਂ ਨੇ ਹਿਮਾਚਲ ਪ੍ਰਦੇਸ਼ ਦੇ ਪਾਲਮਪੁਰ ਦੇ ਇੱਕ ਪਿੰਡ ਦੇ ਵਿੱਚ ਭਾਲੇਦ ਦੇ ਇੱਕ ਘਰ ਵਿੱਚ ਫਿਲਮ ਦੀ ਸ਼ੂਟਿੰਗ ਕੀਤੀ ਅਤੇ ਉਸ ਤੋਂ ਬਾਅਦ ਮਾਲਕ ਨੂੰ ਤੈਅਸ਼ੁਦਾ ਪੈਸੇ ਨਹੀਂ ਦਿੱਤੇ ਗਏ। ਗਦਰ 2 ਦੇ ਫਿਲਮ ਮੇਕਰ ਨੇ ਜਿਹੜੇ ਉਹਨਾਂ ਨੇ ਘਰ ਦੇ ਵਿੱਚ ਕਰੀਬ 10 ਦਿਨ ਦੀ ਸ਼ੂਟਿੰਗ ਕੀਤੀ ਸੀ। ਮਕਾਨ ਮਾਲਕ ਦਾ ਕਹਿਣਾ ਸੀ ਕਿ ਸ਼ੂਟਿੰਗ ਦੇ 3 ਕਮਰੇ ਜਿਹੜੇ ਨੇ ਉਹ ਬੁੱਕ ਕੀਤੇ ਗਏ, ਇੱਕ ਹਾਲ ਦੇ ਵਿੱਚ ਹੋਣੀ ਸੀ, ਔਰ ਫਿਲਮ ਦੇ ਜਿਹੜੇ ਮੇਕਰ ਨੇ ਰੋਜ਼ਾਨਾ 11,000 ਰੁਪਏ ਕਿਰਾਇਆ ਦੇਣ ਦਾ ਐਗਰੀਮੈਂਟ ਕੀਤਾ ਗਿਆ ਸੀ, ਪਰ ਉਹ ਪੂਰੇ ਪੈਸੇ ਨਹੀਂ ਦਿੱਤੇ ਗਏ, ਜਿਸ ਕਰਕੇ ਮੇਕਰਸ ਦਾ ਕਹਿਣਾ ਹੈ ਕਿ 56 ਲੱਖ ਦਾ ਬਿੱਲ ਦੇ ਕੇ ਅਸੀਂ ਆਪਣੇ ਘਰ ਦੇ ਵਿੱਚ ਸ਼ੂਟਿੰਗ ਰੋਕਣ ਦੀ ਮੰਗ ਵੀ ਕੀਤੀ ਸੀ। ਤਾਂ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਹੁਣ ਸਨੀ ਦਿਓਲ ਦੇ ਲਈ ਮੁਸ਼ਕਲਾਂ ਵਧਾ ਰਹੀਆਂ ਨੇ, ਕਿਉਂਕਿ SGPC ਦਾ ਪ੍ਰਗਟਾਇਆ ਹੋਇਆ ਇਤਰਾਜ਼ ਆ ਜਿਹੜਾ ਉਹ ਕਾਫੀ ਜ਼ਿਆਦਾ ਹੱਦ ਤੱਕ ਸੀਰੀਅਸ ਲਿਆ ਜਾਂਦਾ। ਇਸੇ ਕਰਕੇ ਹੀ ਹੁਣ ਸਨੀ ਦਿਓਲ ਇਸ ਮਸਲੇ ਦੇ ਵਿੱਚ ਕੀ ਮਾਫ਼ੀ ਮੰਗਦੇ ਨੇ, ਜਾਂ SGPC ਇਸ ਮਸਲੇ ਦੇ ਵਿੱਚ ਕਿਵੇਂ ਸੰਤੁਸ਼ਟ ਹੁੰਦੀ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਸਨੀ ਦਿਓਲ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਸਿੱਖ ਕੌਮ ਦੇ ਸਰਵਉੱਚ ਤਖ਼ਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਥਾਪਨਾ ਦਿਵਸ ਮੌਕੇ ਸੰਗਤ ਨੂੰ ਸੰਬੋਧਨ ਕੀਤਾ। ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜੀ ਗੱਲਾਂ ਕਹੀਆਂ ਸੰਗਤ ਨੂੰ ਸੰਬੋਧਨ ਕਰਦੇ ਹੋਏ, ਉਸ ਦੇ ਵਿੱਚ 2-3 ਅਹਿਮ ਨੁਕਤਿਆਂ ਦੇ ਉੱਤੇ ਸਾਂਝ ਪਾਈ, ਜਿਸ ਦੇ ਵਿੱਚ ਸ੍ਰੀ ਅਖੰਡਪੁਰ ਸਾਹਿਬ ਦੇ ਭੋਗ ਪੈਣ ਮਗਰੋਂ ਭਾਈ ਕਮਲਜੀਤ ਸਿੰਘ ਦੇ ਰਾਗੀ ਜਥੇ ਨੇ ਗੁਰਬਾਣੀ ਕੀਰਤਨ ਕੀਤਾ ਅਤੇ ਪਾਵਨ ਹੁਕਮਨਾਮਾ ਗਿਆਨੀ ਬਲਜੀਤ ਸਿੰਘ ਨੇ ਸਰਵਣ ਕਰਵਾਇਆ। ਇਸ ਮੌਕੇ ਸੰਬੋਧਨ ਕਰਦੇ ਹੋਇਆਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਥਾਪਨਾ ਦਿਵਸ ਦੀ ਸੰਗਤ ਨੂੰ ਜਿੱਥੇ ਵਧਾਈ ਦਿੱਤੀ, 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੁਆਰਾ ਸਥਾਪਿਤ ਉਹ ਤਖ਼ਤ ਹੈ ਜਿਸ ਨੇ ਹਮੇਸ਼ਾ ਹੀ ਮਾਨਵਤਾ ਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕੀਤਾ। ਉਹਨਾਂ ਕਿਹਾ ਕਿ ਇਤਿਹਾਸ ਅੰਦਰ ਅਜਿਹੀਆਂ ਕਈ ਘਟਨਾਵਾਂ ਮੌਜੂਦ ਨੇ ਜਦੋਂ ਮਜ਼ਲੂਮ ਅਤੇ ਜ਼ਰੂਰਤਮੰਦ ਲੋਕਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ ਤਾਂ ਉਹਨਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਸਹਾਰਾ ਦਿੱਤਾ। ਗਿਆਨੀ ਹਰਪ੍ਰੀਤ ਸਿੰਘ ਨੇ ਸੰਗਤਾਂ ਨੂੰ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲੋਂ ਸਥਾਪਿਤ ਸ੍ਰੀ ਅਕਾਲ ਤਖ਼ਤ ਸਾਹਿਬ ਨਾਲ ਜੁੜਨ ਦੀ ਅਪੀਲ ਵੀ ਕੀਤੀ। ਇਸੇ ਦੌਰਾਨ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਰਾਗੀ ਸਿੰਘਾਂ ਵੱਲੋਂ 33 ਸਾਜ਼ਾਂ ਨਾਲ ਗੁਰਬਾਣੀ ਕੀਰਤਨ ਕੀਤਾ ਗਿਆ। ਸਮਾਗਮ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ, ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ, ਗਿਆਨੀ ਮਲਕੀਤ ਸਿੰਘ, ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਵੀ ਹਾਜ਼ਰ ਸਨ। ਅੱਜ ਦੇ ਇਸ ABC ਬੁਲੇਟਿਨ ਦੇ ਖਬਰਾਂ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ। ਤੁਸੀਂ ਬਣੇ ਰਹੋ ਲਗਾਤਾਰ ABC ਪੰਜਾਬ ਦੇ ਨਾਲ।